सत श्री अकाल जी, तुसी वेख रहे हो पंजाब मेल यूएसए टीवी। रशिया ने यूक्रेन दे उत्ते हमला किया होया 24 फरवरी तो। इस वक्त ये जंग बन चुकी है रशिया वर्सिज वैसट, यानी कि जो पछम दियां ताकतां ने उन्हां दी जंग है, क्योंकि पछम दियां ताकतां पिछे लुकियां हुई हैं, अगे यूक्रेन है। तो इन्हां दे इंटरस्ट ने सारे बिजनेस इंटरस्ट, क्योंकि हर युद्ध का जो कारण बनता वो बिजनेस बनता कि कितों कितना फायदा हो सकता है, उस तरह ही गठजोड़ किया जाता, क्योंकि आज दी दुनिया दे विच जंग भी एक बिजनेस है। सो जमीन हथियाना है, कुदरती गैस हथियानी है, और कुदरती वसीले हथियाने ने दौलत हथियानी है। इस करके ये सारिया नाटो कंट्रीज आपस दे विच गठजोड़ करके रशिया नू काबू करन लगियां हुई हैं, क्योंकि पछम दियां जिहड़ियां लोड़ां ने ना और रूस दे कुदरती सोमियां तो पूरियां हो सकदियां ने। इस करके ये जियो पोलिटिकल सिचुएशन पैदा हो गई है। थोड़ा सारिया का स्वागत करते हैं पंजाब चर्चा दे विच। मैं संजीव यश खन्ना लैके हाजिर पंजाब चर्चा स्टूडियोज़ दे विच मौजूद ने साडे नाल एकोनोमिस्ट राजीव खोसला जी। बहुत बहुत थोड़ा स्वागत करते हैं पंजाब चर्चा दे विच राजीव जी। मेहरबानी जी सर। सो इस वक्त सिचुएशन सर अपन डिस्कस करांगे, क्योंकि आम लोग तो इकोनमी वाली देखते ने कि उन्होंने जेब के उत्ते कितना क बोझ पै रहा, हुण पूरी दुनिया की इकोनमी के उत्ते असर किदा हो रहा, क्योंकि रशिया की इकोनमी बहुत वड्डी है और 42-50% का असी गिरावट देख रहे हैं शेयर मार्केट के, जिस करके उन्होंने इकोनमी शैटर्ड है। तो उन्होंने इकोनमी वड्डी होने करके दुनिया दी बाकी इकोनॉमीज़ वक्रिया नहीं रह सकदियां, प्रभाव पैना लाजमी है। की सिचुएशन है इस वक्त ताज़ा? ताज़ा सिचुएशन यही है जी, भी जड़ियां सैंक्शंस लगियां ने, सैंक्शंस बहुत बड़ियां ने और इन्हां दा असर जड़ा है, मारू असर जड़ा है, ओ हौली हौली सानू देखन नू मिलेगा। असी ये देखांगे भी 15-20 दिनां दे अंदर अंदर रशिया दी जड़ी इकोनॉमी है पहला तां ओ तबाह होएगी। तबाह होने का मतलब की है, देखो रशिया कोई भी पेमेंट्स नहीं कर सक रहा, जे आपां इनू पॉलिटिक्स दे विच या पॉलिटिकल फ्रेमवर्क दे विच समझण दी कोशिश करिए, तां रशिया एक गैस दा और तेल दा बहुत बड़ा उत्पादक है। इहदे नाल यूरोप जिहड़ा है, सारी दी सारी जिहड़ी यूरोपियन कंट्रीज ने ओ बहुत ज्यादा ओहदे ते निर्भर ने, जिदा सानू सामने नजर आउंदा है या हर पासे जिस तरह चार चुफेरे चर्चा हो रही है। तां इक तां एस्पेक्ट जिहड़ा है इस चीज तो आएगा कि इन्हां दे जिहड़े एक्सपोर्ट्स ने ओह रुकणगे या उन्ने नहीं होणगे बई जिन्ने पहला हो रहे सी, जिहदे नाल रशिया नू इस चीज दा हर्जाना भरना पएगा। दूसरी जिहड़ी चीज इहदे नाल लगदी है ਉਹ ਹੈ ਕਿ ਵਰਲਡ ਨੇ ਜਿਹੜੇ ਸੈਂਕਸ਼ਨਸ ਲਾਏ ਹੈ ਤਾਂ ਵਰਲਡ ਓਵਰ ਬਾਕੀ ਇਕੋਨਮੀਜ਼ ਜਿਹੜੀਆਂ ਨੇ, ਖਾਸ ਕਰਕੇ ਜਿਹੜੀਆਂ ਤੇਲ ਦੇ ਇੰਪੋਰਟਰ ਕੰਟਰੀਜ਼ ਨੇ, ਜਿਸ ਤਰ੍ਹਾਂ ਹਿੰਦੁਸਤਾਨ ਵਰਗੀਆਂ ਇਕੋਨਮੀਜ਼ ਜਿਹੜੀਆਂ ਨੈੱਟ ਇੰਪੋਰਟਰ ਹੈ, ਈਵਨ ਚਾਈਨਾ ਟੂ ਐਨ ਐਕਸਟੈਂਟ, ਸਾਡੀਆਂ ਸਾਰੀਆਂ ਮੁਲਕਾਂ ਦੇ ਉੱਤੇ ਇਹਦਾ ਅਸਰ ਪਏਗਾ, ਇਹ ਨਹੀਂ ਹੈ ਕਿ ਅਸੀਂ ਬਚ ਜਾਂਗੇ। ਤੀਸਰੀ ਜਿਹੜੀ ਚੀਜ਼ ਹੈ ਕਿ ਜੇ ਜਿਹੜਾ ਇਰਾਨ ਹੁਣ ਇੱਕ ਨਵਾਂ ਚੈਪਟਰ ਖੁੱਲ੍ਹ ਰਿਹਾ ਕਿ ਇਰਾਨ ਤੋਂ ਤੇਲ ਲੈਣ ਦੀ ਕੋਸ਼ਿਸ਼ ਹੋ ਰਹੀ ਹੈ ਵਰਲਡ ਓਵਰ, ਜਿਹੜੀਆਂ ਇਰਾਨ ਦੇ ਉੱਤੇ ਨਿਊਕਲੀਅਰ ਜਿਹੜੇ ਯੂਐਸਏ ਨੇ ਸੈਂਕਸ਼ਨਸ ਲਾਈਆਂ ਹੋਈਆਂ ਸੀ, ਵਰਲਡ ਨੇ ਸੈਂਕਸ਼ਨਸ ਲਾਈਆਂ ਸੀ ਯੂਐਸ ਦੇ ਨਾਲ ਰਲ ਕੇ, ਤਾਂ ਹੁਣ ਇਰਾਨ ਦੇ ਉੱਤੇ ਇੱਕ ਸੌਫਟ ਕਾਰਨਰ ਡਿਵੈਲਪ ਕੀਤਾ ਜਾ ਰਿਹਾ ਵੀ ਇਰਾਨ ਤੋਂ ਤਕਰੀਬਨ ਜੋ ਮੈਂ ਪੜ੍ਹ ਰਿਹਾ ਸੀ 2 million barrel per day ਤੇਲ ਜਿਹੜਾ ਹੈ ਉਹ ਲਿੱਤਾ ਜਾਏਗਾ। ਇਸਦੇ ਕਰਕੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਿਹੜੇ ਤੇਲ ਦੇ ਰੇਟ ਨੇ ਉਹ $120 ਤੇ ਜਿਹੜੇ ਪਹੁੰਚ ਗਏ ਸੀ ਪਰ ਬੈਰਲ, ਉਹ ਥੋੜ੍ਹਾ ਜਿਹਾ ਨੀਚੇ ਆਏ ਹੈ, $112-113 ਪਰ ਬੈਰਲ ਦੇ ਨੇੜੇ ਇਸ ਵੇਲੇ ਉਹ ਪਹੁੰਚੇ ਨੇ। ਤਾਂ ਇਹ ਜਿਹੜੀਆਂ ਲੇਟੈਸਟ ਜਿਹੜੀਆਂ ਚੀਜ਼ਾਂ ਨੇ। ਹਾਂ, ਇੱਕ ਚੀਜ਼ ਹੋਰ ਹੈ ਸਰ ਇਹਦੇ ਨਾਲ ਖੰਨਾ ਸਾਹਿਬ, ਬੜੀ ਵਿਚਿੱਤਰ ਜਿਹੀ ਘਟਨਾ ਹੋ ਰਹੀ ਹੈ ਵੀ ਵੀਟ ਨੂੰ ਲੈ ਕੇ, ਜਿਹੜੀ ਕਣਕ ਦੀ ਐਕਸਪੋਰਟ ਹੈ ਉਹਨੂੰ ਲੈ ਕੇ, ਕਿਉਂਕਿ ਬਹੁਤ ਸਾਰੇ ਮੁਲਕ ਨੇ ਜਿਹੜੇ ਰਸ਼ੀਆ ਜਾਂ ਯੂਕਰੇਨ ਤੋਂ ਵੀਟ ਇੰਪੋਰਟ ਕਰਦੇ ਸੀ, ਖਾਸ ਕਰਕੇ ਇਜਿਪਟ, ਟਰਕੀ, ਇਹ ਮੁਲਕ ਜਾਂ ਈਵਨ ਕੁਛ ਈਸਟਰਨ ਏਸ਼ੀਅਨ ਕੰਟਰੀਜ਼ ਜਿਹੜੀਆਂ ਨੇ ਉਹ ਹੀ ਰਸ਼ੀਆ ਔਰ ਯੂਕਰੇਨ ਤੋਂ ਵੀਟ ਇੰਪੋਰਟ ਕਰਦੀਆਂ ਸੀ। ਤਾਂ ਹਿੰਦੁਸਤਾਨ ਦੇ ਵਿੱਚ ਵੀ ਇਸਦਾ
ਇੰਪੈਕਟ ਆਇਆ ਹੈ, ਵੀਟ ਦੇ ਜਿਹੜੇ ਰੇਟ ਹੈ ਉਹ ਵਧਣੇ ਸ਼ੁਰੂ ਹੋਏ ਹੈ। ਤਾਂ ਇਹ ਕੁਛ ਚੀਜ਼ਾਂ ਜਿਹੜੀਆਂ ਪਿਛਲੇ 2-4 ਦਿਨਾਂ ਦੇ ਵਿੱਚ ਲੇਟੈਸਟ ਡਿਵੈਲਪਮੈਂਟਸ ਹੋਈਆਂ ਨੇ। ਆਪਾਂ ਕਰੂਡ ਆਇਲ ਤੋਂ ਸ਼ੁਰੂ ਕਰਦੇ ਹਾਂ, ਬਲੈਕ ਗੋਲਡ ਜਿਹਨੂੰ ਕਿਹਾ ਜਾਂਦਾ, ਕਿਉਂਕਿ ਰਸ਼ੀਆ ਕੁਦਰਤੀ ਗੈਸ ਅਤੇ ਕੁਦਰਤੀ ਆਇਲ ਕਰਕੇ ਯੂਰਪ ਦੀਆਂ ਜੜ੍ਹਾਂ ਤੱਕ ਪਹੁੰਚਿਆ ਹੋਇਆ, ਉਹਦੀ ਇਕਨੋਮਿਕ ਪਾਵਰ ਵੱਧ ਰਹੀ ਆ। ਤਾਂ ਇਸ ਖੇਤਰਫਲ ਦੇ ਵਿੱਚ ਜੇ ਦੇਖਿਆ ਜਾਵੇ, ਰਸ਼ੀਆ ਅਤੇ ਚਾਈਨਾ ਦੋਵਾਂ ਦੀ ਇਕਨੋਮਿਕ ਪਾਵਰ ਵੱਧ ਰਹੀ ਹੈ, ਔਰ ਕੋਵਿਡ-19 ਤੋਂ ਬਾਅਦ ਜੋ ਯੂਰਪ ਦੀਆਂ ਇਕੋਨਮੀਜ਼ ਨੇ ਉਹਨਾਂ ਵਧੀਆ ਤਰ੍ਹਾਂ ਪਰਫੋਰਮ ਨਹੀਂ ਕਰ ਪਾ ਰਹੀਆਂ ਜਿੰਨੀ ਉਹਨਾਂ ਨੂੰ ਉਮੀਦ ਸੀ, ਕਿਉਂਕਿ ਕੋਈ ਨਾ ਕੋਈ ਕਾਰਨ ਰਹਿ ਸਕਦੇ ਨੇ ਇਸ ਦੇ, ਕਿਉਂਕਿ ਬਹੁਤ ਜ਼ਿਆਦਾ ਮਾਰ ਵੀ ਉਹਨਾਂ ਨੂੰ ਪਈ ਹੈ ਕੋਵਿਡ ਦੀ। ਸੋ ਰਸ਼ੀਆ ਅਤੇ ਚਾਈਨਾ ਦੀਆਂ ਇਕੋਨਮੀਜ਼ ਲਗਾਤਾਰ ਗਰੋ ਕਰ ਰਹੀਆਂ ਨੇ ਇਹਨਾਂ ਪੀਰੀਅਡਸ ਦੇ ਵਿੱਚ ਵੀ, ਇਸ ਕਰਕੇ ਵੀ ਯੂਰਪ ਥੋੜ੍ਹਾ ਝੁੰਝਲਾਇਆ ਹੋਇਆ, ਬਰਦਾਸ਼ਤ ਨਹੀਂ ਹੋ ਰਿਹਾ, ਕਿਉਂਕਿ ਦੂਜੇ ਨੂੰ ਸਪੇਸ ਮਿਲੇ ਬਿਜ਼ਨਸ ਦੇ ਵਿੱਚ ਅਕਸਰ ਬਰਦਾਸ਼ਤ ਨਹੀਂ ਹੁੰਦਾ ਕੰਪੀਟੀਟਰਸ ਨੂੰ। ਤਾਂ ਸ਼ੁਰੂ ਕਰਦੇ ਹਾਂ ਆਪਾਂ ਕਰੂਡ ਆਇਲ ਤੋਂ। ਕਰੂਡ ਆਇਲ ਦੇ ਵਿੱਚ ਜਿਹੜਾ ਡਾਵਾਂਡੋਲ ਸਥਿਤੀ ਦਾ ਸਾਰਾ ਮੰਜ਼ਰ ਬਣਿਆ ਹੋਇਆ ਭਾਰਤ ਦੀ ਇਕੋਨਮੀ ਦੇ ਉੱਤੇ ਅਤੇ ਪੰਜਾਬ ਦੀ ਇਕੋਨਮੀ ਦੇ ਉੱਤੇ ਕੀ ਅਸਰ ਪਏਗਾ ਇਹਦਾ? ਤੁਸੀਂ ਹੁਣੇ ਗੱਲ ਕੀਤੀ ਹੈ ਵੀ ਚਾਈਨਾ ਔਰ ਯੂਰਪੀਅਨ ਕੰਟਰੀਜ਼। ਦੇਖੋ, ਸਾਨੂੰ ਇੱਕ ਚੀਜ਼ ਹੋਰ ਇਹਦੇ 'ਚ ਸਮਝਣ ਦੀ ਲੋੜ ਹੈ ਕਿ ਜਿਹੜਾ ਚਾਈਨਾ ਔਰ ਇੰਡੀਆ ਵਰਗੇ ਜਿਹੜੇ ਮੁਲਕ ਨੇ ਜਿਹਨਾਂ ਨੂੰ ਅਸੀਂ ਇਮਰਜਿੰਗ ਇਕੋਨਮੀਜ਼ ਦੇ ਵਿੱਚ ਲੈਂਦੇ ਹਾਂ, ਇਹਨਾਂ ਇਕੋਨਮੀਜ਼ ਦੇ ਵਿੱਚ ਹਜੇ ਵੀ ਜਿਹੜੀ ਇਲੈਕਟ੍ਰਿਸਿਟੀ ਦੀ ਜਨਰੇਸ਼ਨ ਹੈ ਉਹ ਕੋਲੇ ਦੇ ਨਾਲ ਹੈ, ਥਰਮਲ ਜਨਰੇਸ਼ਨ ਹੈ। ਜਦਕਿ ਜਦੋਂ ਅਸੀਂ ਯੂਰਪ ਦੀ ਗੱਲ ਕਰਦੇ ਹਾਂ ਤਾਂ ਯੂਰਪ ਜਿਹੜਾ ਹੈ ਉੱਥੇ ਜਿਹੜੀ ਬਿਜਲੀ ਹੈ, ਠੰਡ ਕਿਉਂਕਿ ਯੂਰਪ ਦੇ ਵਿੱਚ ਬਹੁਤ ਜ਼ਿਆਦਾ ਪੈਂਦੀ ਹੈ, ਤਾਂ ਯੂਰਪ ਦੇ ਵਿੱਚ ਜਿਹੜੀ ਬਿਜਲੀ ਹੈ ਉਹ ਨੈਚੁਰਲ ਗੈਸ ਦੇ ਨਾਲ ਚੱਲਦੀ ਹੈ। ਜਿਹੜੀ ਨੈਚੁਰਲ ਗੈਸ ਹੈ ਉਹ ਰਸ਼ੀਆ ਤੋਂ ਇੰਪੋਰਟ ਹੁੰਦੀ ਹੈ, ਇਸ ਕਰਕੇ ਵੀ ਰਸ਼ੀਆ ਨੂੰ ਇਸ ਚੀਜ਼ ਦਾ ਪਤਾ ਵੀ ਨੈਟੋ ਮੁਲਕ ਜਿਹੜੇ ਹੈ ਜਾਂ ਯੂਰਪੀਅਨ ਕੰਟਰੀਜ਼ ਜਿਹੜੀਆਂ ਨੇ ਰਸ਼ੀਆ ਤੋਂ ਜਾਂ ਤਾਂ ਵੀਟ ਇੰਪੋਰਟ ਕਰਦੀਆਂ ਨੇ ਜਾਂ ਗੈਸ ਰਿਜ਼ਰਵਸ ਜਿਹੜੇ ਨੇ ਰਸ਼ੀਆ ਦੇ ਉਹਨਾਂ ਦੇ ਉੱਤੇ ਚੱਲਦੀਆਂ ਨੇ। ਤਾਂ ਵੀ ਇੱਕ ਪੁਆਇੰਟ ਮੈਨੂੰ ਲੱਗਦਾ ਵੀ ਜਿਹਨੂੰ ਦੇਖਿਆ ਜਾ ਸਕਦਾ ਹੈਗਾ ਵੀ ਇੰਡੀਆ ਔਰ ਚਾਈਨਾ ਦੀ ਪ੍ਰੋਬਲਮਸ ਕਿਸੇ ਹੋਰ ਪਾਸੇ ਦੀਆਂ ਨੇ, ਰਸ਼ੀਆ ਦੀ ਯੂਰੋਪੀਅਨ ਨੇਸ਼ਨਸ ਦੀਆਂ ਕਿਸੇ ਹੋਰ ਤਰੀਕੇ ਦੀਆਂ ਨੇ। ਹੁਣ ਆਪਾਂ ਆਉਂਦੇ ਹਾਂ ਹਿੰਦੁਸਤਾਨ ਦੇ ਪਰਿਪੇਖ ਦੇ ਵਿੱਚ ਵੀ ਇੰਡੀਅਨ ਪਰਸਪੈਕਟਿਵ ਦੇ ਵਿੱਚ ਕਿਸ ਤਰ੍ਹਾਂ ਇਹ ਜਿਹੜਾ ਬਲੈਕ ਗੋਲਡ ਹੈ ਜਾਂ ਜਿਹਨੂੰ ਤੇਲ ਕਿਹਾ ਜਾਂਦਾ ਇਹ ਤੇਲ ਸਾਨੂੰ ਕਿਸ ਤਰੀਕੇ ਦੇ ਨਾਲ ਅਸਰ ਕਰਨ ਜਾ ਰਿਹਾ। ਦੇਖੋ, ਤੇਲ ਦਾ ਇੰਪੈਕਟ ਹਮੇਸ਼ਾ ਇੱਕ ਟਾਈਮ ਗੈਪ ਤੋਂ ਬਾਅਦ ਹੁੰਦਾ। ਜਿਹੜਾ ਅਸੀਂ ਅੱਜ ਤੇਲ ਯੂਟੀਲਾਈਜ਼ ਕਰ ਰਹੇ ਹਾਂ ਇਹ ਉਹ ਤੇਲ ਨਹੀਂ ਹੈ ਜਿਹੜਾ ਇਮੀਡੀਏਟਲੀ ਇੰਪੋਰਟ ਹੋਇਆ, ਨਹੀਂ, ਇਹ 2-3 ਮਹੀਨੇ ਦਾ ਟਾਈਮ ਲੈਗ ਹੁੰਦਾ। ਇਹ ਇੰਪੋਰਟ ਜਿਹੜਾ ਅਸੀਂ ਕੀਤਾ ਸੀਗਾ ਇਹ ਆਪਾਂ ਲਾ ਲਈਏ ਵੀ ਦਸੰਬਰ ਤੋਂ ਲੈ ਕੇ ਜਨਵਰੀ ਫਰਵਰੀ ਦੇ ਮਹੀਨੇ ਤੱਕ ਜਿਹੜਾ ਇੰਪੋਰਟ ਕੀਤਾ ਹੈ ਇਹ ਉਹ ਆਇਲ ਹੈ ਜਿਹੜਾ ਅੱਜ ਸਾਡੇ ਕੋਲ ਸਕੂਟਰਾਂ ਦੇ ਵਿੱਚ, ਗੱਡੀਆਂ ਦੇ ਵਿੱਚ ਯੂਟੀਲਾਈਜ਼ ਹੋ ਰਿਹਾ ਜਾਂ LPG ਦੇ ਤੌਰ 'ਤੇ ਯੂਟੀਲਾਈਜ਼ ਹੋ ਰਹੇ ਨੇ ਇਹ ਚੀਜ਼ਾਂ। ਹੁਣ ਦੂਸਰੀ ਚੀਜ਼ ਜਿਹੜੀ ਹੈ ਇਹਦੇ 'ਚ ਆਉਂਦੀ ਵੀ ਉਸ ਟਾਈਮ ਤੇਲ ਦੀ ਕੀਮਤ ਜਿਹੜੀ ਸੀ ਐਵਰੇਜ $85 ਪਰ ਬੈਰਲ ਸੀ, ਹੁਣ ਜਿਹੜੀ ਤੇਲ ਦੀ ਕੀਮਤ ਹੈ ਉਹ $110-$112 ਪ੍ਰਤੀ ਬੈਰਲ ਹੈ। ਇਹ ਜਿਹੜੀ ਕੀਮਤ ਹੈ ਇਹ ਤੇਲ ਸਾਨੂੰ ਇੰਪੈਕਟ ਕਰੇਗਾ ਆਉਣ ਵਾਲੇ 3-4 ਮਹੀਨੇ ਦੇ ਅੰਦਰ। ਤਾਂ ਸਾਨੂੰ ਲੱਗਦਾ ਵੀ ਇਹ ਤੇਲ ਜਿਹੜੇ 7 ਤਰੀਕ ਤੋਂ ਰੇਟ ਜਿਹੜੇ ਵਧਣੇ ਹੈ, ਕੱਲ੍ਹ ਤੋਂ ਬਾਅਦ ਜਿਹੜੇ ਰੇਟਸ ਵਧਣਗੇ, ਠੀਕ ਹੈ ਇਲੈਕਸ਼ਨ ਦੇ ਕਰਕੇ ਸਾਡਾ ਤੇਲ ਦਾ ਨਾਲ ਪੋਲੀਟਿਕਸ ਚੱਲਦੀ ਹੈ ਉਹ ਤਾਂ ਹੈ ਹੀ ਹੈ, ਲੇਕਿਨ ਇਸ ਦੇ ਨਾਲ ਤੇਲ ਦੇ ਨਾਲ ਨਾਲ ਹੋਰ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਮਝਣ ਦੀ ਲੋੜ ਹੈ, ਜਿਹਨਾਂ ਦੇ ਰੇਟ ਜਿਹੜੇ ਆ ਵੱਧ ਰਹੇ। ਮੈਟਲ ਦੇ ਰੇਟ ਜਿਹੜੇ ਆ ਉਹ ਵੱਧ ਰਹੇ ਹੈ, ਸਟੀਲ ਦੇ ਕਾਰਖਾਨੇ ਕਿਉਂਕਿ ਉਹ ਕੋਲੇ ਦੇ ਨਾਲ ਚੱਲਦੇ, ਕੋਲਾ ਦੇ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਕੋਲੇ ਦੀ ਇਸ ਵੇਲੇ ਡਿਮਾਂਡ ਜਿਹੜੀ ਹੈ ਉਹ ਵੱਧ ਰਹੀ ਹੈ ਕਿਉਂਕਿ ਉੱਥੇ ਗੱਲ ਹੋਣੀ ਸ਼ੁਰੂ ਹੋ ਗਈ ਹੈ ਯੂਰਪ ਦੇ ਵਿੱਚ ਵੀ ਜੇ ਰਸ਼ੀਆ ਚੋਂ ਨੈਚੁਰਲ ਗੈਸ ਨਹੀਂ ਆਉਂਦੀ ਤਾਂ ਕੋਲੇ ਦੇ ਨਾਲ ਜਿਹੜੇ ਉਹਨਾਂ ਦੇ ਬਿਜਲੀ ਘਰ ਹੈ ਉਹ ਚਲਾਏ ਜਾਣ, ਤਾਂ ਕੋਲ ਮਾਰਕੀਟ ਦੇ ਵਿੱਚ ਕੋਲ ਦੇ ਰੇਟ ਜਿਹੜੇ ਵਧਣਾ ਸ਼ੁਰੂ ਹੋ ਗਏ। ਐਲੂਮੀਨੀਅਮ, ਪੈਲੇਡੀਅਮ, ਨਿਕਲ ਜਿਹੜੇ ਇੱਦਾਂ ਦੀਆਂ ਧਾਤਾਂ ਨੇ ਜਿਹੜੀਆਂ ਆਉਂਦੀਆਂ ਨੇ ਰਸ਼ੀਆ ਦੇ ਵਿੱਚੋਂ, ਉਹਨਾਂ ਦੇ ਰੇਟ ਜਿਹੜੇ ਆ ਉਹ ਵੱਧ ਚੁੱਕੇ ਆ। ਤੀਸਰੀ ਜਿਹੜੀ ਚੀਜ਼ ਹੈ ਇਸ ਦੇ ਨਾਲ ਲੱਗਦੀ ਉਹ ਹੈ ਕਿ ਜਦੋਂ ਟਰਾਂਸਪੋਰਟੇਸ਼ਨ ਵਧੇਗੀ, ਜਦੋਂ ਟਰਾਂਸਪੋਰਟੇਸ਼ਨ ਵਧੇਗੀ ਤਾਂ ਚਾਰ ਚੁਫੇਰੇ ਮਹਿੰਗਾਈ ਜਿਹੜੀ ਹੈ, ਹਰ ਚੀਜ਼ ਦੀ ਮਹਿੰਗਾਈ ਹੋਰ ਵਧਣ ਦਾ ਖਦਸ਼ਾ ਹੈ। ਸਾਨੂੰ ਇੱਦਾਂ ਲੱਗਦਾ ਵੀ ਮੈਟਲਸ ਦੀ ਮਹਿੰਗਾਈ ਵੱਧ ਰਹੀ ਹੈ, ਸੀਮੈਂਟ ਦੀ ਮਹਿੰਗਾਈ ਵੱਧ ਰਹੀ ਹੈ। ਅਸੀਂ ਦੇਖ ਰਹੇ ਹਾਂ ਵੀ ਕੰਪਨੀਆਂ ਰੇਟ ਵਧਾ ਰਹੀਆਂ, ਅਮੂਲ ਨੇ 2 ਰੁਪਈਏ ਦੇ ਨਾਲ ਦੁੱਧ ਵਧਾ ਦਿੱਤਾ, ਹਿੰਦੁਸਤਾਨ ਯੂਨੀਲੀਵਰ ਨੇ ਦੁੱਧ ਵਧਾ ਦਿੱਤਾ, ਜਿਹੜੀਆਂ ਹੋਰ ਕੰਪਨੀਜ਼ ਨੇ ਉਹ ਵੀ ਰੇਟ ਵਧਾਉਣ 'ਤੇ ਤੁਲੀਆਂ ਹੋਈਆਂ। ਤਾਂ ਇਹ ਟਰਾਂਸਪੋਰਟੇਸ਼ਨ ਦੇ ਵਿੱਚ ਹੌਲੀ ਹੌਲੀ ਇਜ਼ਾਫਾ ਹੋਏਗਾ, ਜਿਸ ਜਿਸ ਤਰ੍ਹਾਂ ਸਰਕਾਰ ਜਿਹੜੀ ਹੈ ਰਿਲੀਜ਼ ਕਰੇਗੀ ਪ੍ਰੈਸ਼ਰ ਤੇਲ ਦੇ ਉੱਤੇ, ਤੇਲ ਦਾ ਲੋਕਾਂ ਦੇ ਉੱਤੇ, ਉਸ ਤਰ੍ਹਾਂ ਮਹਿੰਗਾਈ ਹੋਰ ਵਧੇਗੀ। ਰਾਜੀਵ ਜੀ, ਜਦੋਂ ਅਸੀਂ ਦੇਖੀਏ ਕਿ ਇਹ ਜੀਓ ਪੋਲੀਟਿਕਸ ਕੀ ਆ,
कि जदों अमेरिका ने अरेबियन कंट्रीज दे उत्ते अटैक किया तो उहदे पिछे भी ये ब्लैक गोल्ड सी, ये तेल सी। ते असी जे इतिहास नू देखिए तो किसी वक्त अमेरिका दी चाइना नाल बड़ी बनती सी, ते इस पावर का इस्तेमाल करता सी रशिया नू कमज़ोर करन वास्ते। ते हुण रशिया दी चाइना नाल बनती है ते हुण यूरोपियन देशां दे उत्ते प्रभाव पाउण वास्ते रशिया इस पावर का इस्तेमाल करता है। सो ये सारा जियो पॉलिटिक्स है, किधर फायदा है किधर नुकसान है। सो आपां अगे वधदे अपने सबजैक्ट नू लैके, रुपी साडा जो पैसा है टुट रहा है डॉलर दे कंपैरेटिवली अज कित्थे खड़ा है, ते उस दी स्थिति नाल साडी स्थिति दे उत्ते की असर पैणा है। एक चीज सर जिहड़ी तुसीं हुणे चर्चा कर रहे सी, मैं थोड़े ही अल्फाज जिहड़े ने उहनां दे विचों इह चीज़ कढ़न दी कोशिश कर रहे। देखो रशिया और चाइना, रशिया दा 40% जिहड़ा एक्सपोर्ट है तेल दा उह चाइना नूं है। तां हुण रशियन यूराल जिहड़ा है, जिहड़ा रशिया दा तेल है, ਉਹ ਸਸਤਾ ਹੋਇਆ ਮਾਰਕੀਟ ਦੇ ਵਿੱਚ। ਲਾਜ਼ਮੀ ਗੱਲ ਹੈ ਕਿਉਂਕਿ ਰਸ਼ੀਆ ਦੇ ਉੱਤੇ ਸੈਂਕਸ਼ਨਸ ਲੱਗੀਆਂ ਹੋਈਆਂ, ਕੋਈ ਉਸ ਚੀਜ਼ ਨੂੰ ਨਹੀਂ ਖਰੀਦ ਰਿਹਾ, ਤਾਂ ਰਸ਼ੀਆ ਦਾ ਤੇਲ ਇਸ ਵੇਲੇ ਸਸਤਾ ਹੈ। ਯਾਨੀ ਕਿ ਰਸ਼ੀਆ ਹੁਣ ਚੀਨ ਨੂੰ ਸਸਤਾ ਤੇਲ ਵੇਚੇਗਾ। ਜੇ ਚੀਨ ਨੂੰ ਸਸਤਾ ਤੇਲ ਆਏਗਾ ਤਾਂ ਚੀਨ ਤਾਂ ਪਹਿਲਾਂ ਹੀ ਵਰਲਡ ਦੀ ਫੈਕਟਰੀ ਹੈ, ਤਾਂ ਚੀਨ ਹੋਰ ਸਸਤੀ ਚੀਜ਼ ਜਿਹੜੀ ਹੈ ਮੁਹੱਈਆ ਕਰਵਾਏਗੀ। ਹੁਣ ਚੀਨ ਵਰਲਡ ਨੂੰ ਸਸਤੀ ਕਰਾਏਗੀ ਕਿ ਨਹੀਂ ਇਹ ਤਾਂ ਪਤਾ ਨਹੀਂ, ਪਰ ਜਦੋਂ ਹਿੰਦੁਸਤਾਨ ਦੀ ਗੱਲ ਆਉਂਦੀ ਹੈ, ਅਸੀਂ ਤਾਂ ਚੀਨ ਦੇ ਉੱਤੇ ਸੈਂਕਸ਼ਨਸ ਲਾਈਆਂ, ਆਤਮ ਨਿਰਭਰਤਾ ਦੇ ਨਾਮ ਤੇ ਕਈ ਤਰੀਕੇ ਦੇ ਟੈਕਸ ਲਾਏ ਹੋਏ ਆ, ਸਾਡੀ ਤਾਂ ਕਸਟਮ ਡਿਊਟੀਜ਼ ਜਿਹੜੀਆਂ ਚੀਨ ਤੋਂ ਜਿਹੜੀਆਂ ਚੀਜ਼ਾਂ ਬਣ ਕੇ ਆਉਂਦੀਆਂ ਉਹਨਾਂ ਦੇ ਉੱਤੇ ਜ਼ਿਆਦਾ, ਤਾਂ ਸਾਨੂੰ ਉਸ ਚੀਜ਼ ਦਾ ਫਾਇਦਾ ਨਹੀਂ ਮਿਲੇਗਾ। ਤਾਂ ਲੋਕਾਂ ਦੇ ਉੱਤੇ ਮਹਿੰਗਾਈ ਦਾ ਇੱਕ ਪਾਰਟ ਜਿਹੜਾ ਹੈ ਵੀ ਜੋ ਜੋ ਚੀਨ ਤੋਂ ਸਮਾਨ ਆ ਰਿਹਾ ਜਾਂ ਜੋ ਅਸੀਂ ਇੰਪੋਰਟ ਚਾਈਨਾ ਤੋਂ ਚੀਜ਼ਾਂ ਕਰ ਰਹੇ ਹਾਂ, ਉਹ ਸਾਨੂੰ ਕਿਸੇ ਤਰੀਕੇ ਦੇ ਨਾਲ ਸਸਤੀਆਂ ਨਹੀਂ ਮੁਹੱਈਆ ਹੋਣਗੀਆਂ। ਭਾਵੇਂ ਵਰਲਡ ਨੂੰ ਹੁੰਦੀਆਂ ਜਾਂ ਨਹੀਂ ਹੁੰਦੀਆਂ, ਉਹ ਆਲ ਟੂਗੈਦਰ ਇੱਕ ਦੂਸਰਾ ਖਿੱਤਾ ਹੈ, ਪਰ ਸਾਨੂੰ ਐਜ ਇੰਡੀਅਨਸ ਨਹੀਂ ਮਿਲਣਗੀਆਂ। ਹੁਣ ਆਪਾਂ ਉਹਨੇ ਜਿਹੜਾ ਤੁਸੀਂ ਰੁਪਈਏ ਦੀ ਗੱਲ ਕੀਤੀ ਹੈ, ਰੁਪਈਆ ਟੁੱਟ ਰਿਹਾ, ਰੁਪਈਆ ਹੋਰ ਟੁੱਟੇਗਾ। ਕਿਉਂ ਕਿਉਂ ਰੁਪਈਆ ਟੁੱਟ ਰਿਹਾ? ਦੇਖੋ ਜੀ, ਬੜਾ ਸਿੰਪਲ, ਇਹਦੇ ਵਿੱਚ ਕੋਈ ਬਹੁਤੀ ਲੰਬੀ ਚੌੜੀ ਇਹਦੇ ਰੋਕੇਟ ਸਾਇੰਸ ਇਨਵੋਲਵਡ ਨਹੀਂ ਹੈ। ਸਾਨੂੰ ਤੇਲ ਖਰੀਦਣ ਦੇ ਲਈ ਜ਼ਿਆਦਾ ਪੈਸੇ ਦੇਣੇ ਪੈ ਰਹੇ ਹੈ। ਸਾਡਾ ਫੋਰਨ ਜਿਹੜਾ ਜਿਹੜਾ ਰਿਜ਼ਰਵਸ ਨੇ, 630 ਬਿਲੀਅਨ ਡਾਲਰ ਦੇ ਸਾਡੇ ਰਿਜ਼ਰਵਸ ਨੇ, ਉਹ ਤੇਲ ਦੇ ਲਈ ਯੂਟੀਲਾਈਜ਼ ਹੋਣਗੇ। ਸਾਰੇ ਨਹੀਂ ਹੋਣਗੇ, ਆਫਕੋਰਸ ਕੁਛ ਕੁਛ ਉਹਦੇ ਵਿੱਚੋਂ ਪੈਸਾ ਜਿਹੜਾ ਹੈ ਜਾਏਗਾ। ਜਿੱਦਾਂ ਜਿੱਦਾਂ ਪੈਸਾ ਸਾਡਾ ਬਾਹਰ ਜਾਏਗਾ, ਸਾਡੇ ਰੁਪਈਏ ਦੀ ਵੈਲਿਊ ਜਿਹੜੀ ਹੈ ਉਹ ਘਟੇਗੀ। ਜਿੰਨਾ ਸਾਡੇ ਕੋਲ ਡਾਲਰ ਜ਼ਿਆਦਾ ਹੁੰਦਾ, ਕਿਸੇ ਵੀ ਮੁਲਕ ਕੋਲ ਜਿੰਨਾ ਡਾਲਰ ਜ਼ਿਆਦਾ ਹੁੰਦਾ, ਉਸ ਮੁਲਕ ਦੀ ਓਨੀ ਕਰੰਸੀ ਸਟਰੋਂਗ ਹੁੰਦੀ ਹੈ। ਸਾਡੇ ਕੋਲ ਹੁਣ ਜਿਹੜਾ ਡਾਲਰ ਦਾ ਆਊਟਫਲੋ ਹੋਏਗਾ, ਤਾਂ ਡਾਲਰ ਦੇ ਆਊਟਫਲੋ ਦੇ ਕਾਰਨ ਰੁਪਈਆ ਜਿਹੜਾ ਹੈ ਟੁੱਟੇਗਾ। ਸੈਕਿੰਡ ਐਸਪੈਕਟ ਇਸੇ ਕਹਾਣੀ ਦੇ ਵਿੱਚ ਦੂਸਰਾ ਹੈ ਕਿ ਜੇ ਆਪਾਂ ਦੇਖਦੇ ਹਾਂ ਕਿ ਵਰਲਡ ਓਵਰ ਇਨਫਲੇਸ਼ਨ ਵੱਧ ਰਹੀ ਹੈ, ਜਦੋਂ ਚੀਜ਼ਾਂ ਨਹੀਂ ਪਹੁੰਚਣਗੀਆਂ, ਰਸ਼ੀਆ ਤੋਂ ਸਮਾਨ ਰੁਕੇਗਾ ਜਾਂ ਜੀਓ ਪੋਲੀਟੀਕਲ ਰਿਸਕ ਦੇ ਕਾਰਨ ਜਿਹੜੀ ਸ਼ਿਪ ਤੋਂ ਸਮਾਨ ਨਹੀਂ ਜਾ ਰਿਹਾ, ਜਿਹੜੀ ਬੋਸਫੋਰਸ ਸਟ੍ਰੇਟਸ ਨੇ ਜਿਹੜੀ ਆ, ਟਰਕੀ ਦੇ ਕੋਲੋਂ ਦੀ ਸ਼ਿਪਸ ਨਿਕਲਦੀਆਂ, 50,000 ਜਿਹੜੀ ਜਹਾਜ਼ ਆ ਪਾਣੀ ਦੇ, ਉਹ ਟਰਕੀ ਦੇ ਕੋਲੋਂ ਦੀ ਨਿਕਲਦੇ ਆ, ਉੱਥੇ ਪ੍ਰੋਬਲਮ ਆਈ ਹੋਈ ਹੈ। ਉਹ ਹਜੇ ਸਟ੍ਰੇਟਸ ਜਿਹੜੀਆਂ ਨੇ ਪੂਰੇ ਤਰੀਕੇ ਨਾਲ ਕਾਰਗਰ ਨਹੀਂ ਹੈ। ਬਲੈਕ ਸੀ ਦੇ ਵਿੱਚੋਂ ਸ਼ਿਪਸ ਦੀ ਮੂਵਮੈਂਟ ਰੁਕੀ ਹੈ। ਉਹਦੇ ਕਾਰਨ ਕੀ ਹੈ ਕਿ ਯੂਰਪ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਇਨਫਲੇਸ਼ਨ ਵੱਧ ਰਹੀ ਹੈ। ਉਸ ਇਨਫਲੇਸ਼ਨ ਨੂੰ, ਕਿਉਂਕਿ ਸਮਾਨ ਨਹੀਂ ਪਹੁੰਚੇਗਾ ਉੱਥੇ, ਮਹਿੰਗਾਈ ਵਧੇਗੀ, ਉਸ ਮਹਿੰਗਾਈ ਨੂੰ ਕਾਬੂ ਕਰਨ ਦੇ ਲਈ ਸਾਨੂੰ ਉਮੀਦ ਹੈ ਕਿ ਜਿਹੜਾ ਅਮਰੀਕਾ ਹੈ ਉਹ ਜਿਹੜਾ ਰੇਟ ਆਫ ਇੰਟਰਸਟ ਹੈ, ਜਿਹੜਾ ਵਿਆਜ ਹੈ ਉਹ ਵਧਾਏਗਾ। ਜੇ ਵਿਆਜ ਉੱਥੇ ਵੱਧਦਾ, ਸਾਡੀ ਸਟਾਕ ਮਾਰਕੀਟ ਦੇ ਵਿੱਚੋਂ ਜਿੱਦਾਂ ਤੁਸੀਂ ਪਹਿਲਾਂ ਜ਼ਿਕਰ ਕੀਤਾ, ਹੋਰ ਪੈਸੇ ਦਾ ਆਊਟਫਲੋ ਹੋਏਗਾ। ਜਿੰਨਾ ਜ਼ਿਆਦਾ ਸਾਡੇ ਤੋਂ ਆਊਟਫਲੋ ਹੋਏਗਾ ਪੈਸੇ ਦਾ, ਰੁਪਈਏ ਦਾ, ਸਾਡੇ ਫੋਰਨ ਇਨਵੈਸਟ ਜਿਹੜੇ ਇੰਸਟੀਟਿਊਸ਼ਨਲ ਇਨਵੈਸਟਮੈਂਟ ਜਾਂ ਫੋਰਨ ਪੋਰਟਫੋਲੀਓ ਇਨਵੈਸਟਮੈਂਟ ਜਿਹੜੀ ਸਾਡੀ ਸਟਾਕ ਮਾਰਕੀਟਸ ਦੇ ਵਿੱਚ ਲੱਗੀ ਹੋਈ ਹੈ, ਜਿੰਨਾ ਜ਼ਿਆਦਾ ਆਊਟਫਲੋ ਹੋਏਗਾ ਰੁਪਈਏ ਦੇ ਉੱਤੇ ਉਨਾ ਹੀ ਭਾਰ ਆਏਗਾ। ਜਿੰਨਾ ਰੁਪਈਏ ਦੇ ਉੱਤੇ ਭਾਰ ਆਏਗਾ, ਉਨਾ ਹੀ ਸਾਡੇ ਲਈ ਜਿਹੜੀ ਮਹਿੰਗਾਈ ਦੀ ਮਾਰ ਹੈ ਉਹ ਵੱਧਦੀ ਜਾਏਗੀ, ਕਿਉਂਕਿ ਇੰਪੋਰਟਿਡ ਚੀਜ਼ ਖਰੀਦਣਾ ਸਾਡੇ ਲਈ ਮਹਿੰਗਾ ਹੁੰਦਾ ਜਾਏਗਾ ਔਰ ਰੁਪਈਆ ਹੋਰ ਟੁੱਟਦਾ ਜਾਏਗਾ। ਇਸ ਚੀਜ਼ ਨੂੰ ਹੁਣ ਰਿਜ਼ਰਵ ਬੈਂਕ ਆਫ ਇੰਡੀਆ ਕਿਸ ਤਰੀਕੇ ਦੇ ਨਾਲ ਨਜਿੱਠਦਾ, ਇਹ ਦੇਖਣਾ ਬੜਾ ਇੰਟਰਸਟਿੰਗ ਹੋਏਗਾ। ਬਲੈਕ ਸੀ ਦੇ ਵਿੱਚ ਟਰਕੀ ਨੇ ਸ਼ਿਪਸ ਰੋਕ ਲਏ ਨੇ ਰਸ਼ੀਆ ਦੇ, ਕਿਉਂਕਿ ਵਾਰ ਚੱਲਦੀ ਪਈ ਹੈ, ਸੈਂਕਸ਼ਨਸ ਲੱਗੀਆਂ ਹੋਈਆਂ ਨੇ, ਇਸ ਕਰਕੇ ਰਸ਼ੀਆ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਰਾਜੀਵ ਜੀ, ਕਈ ਵਾਰ ਮੈਂ ਦੇਖਦਾ ਹਾਂ ਕਿ ਪੂਰੀ ਜੋ ਦੁਨੀਆ ਹੈ ਨਾ, ਇਹ ਬਿਜ਼ਨਸ ਬਣ ਚੁੱਕੀ ਆ,
जो वक्खो वक्ख करंसियां ने एक्चुअली वो करंसियां नहीं अपने आप दे विच पूरे देश ने ते जे देशां नू हटा के उहदे नां दे उत्ते करंसियां दा नां रख दिता जावे तां कोई गलत नहीं होएगा। वी आर लिविंग इन रूपीज, वी आर लिविंग इन अमेरिकन डॉलर, कैनेडियन डॉलर, डच मार्क, वी आर लिविंग इन स्टर्लिंग पाउंड। ये सारा देशों का नाँ है क्योंकि यही सारी चीज़ नू होल्ड करते हैं, कंट्रोल करते हैं। और पूरी दुनिया स्कूल ऑफ कारपोरेशन बन चुकी है क्योंकि सारिया कारपोरेशन ही दुनिया नू चला रही ने। यह है बिजनेस का ऑस्पैक्ट। तो एक बिजनेस का ऑस्पैक्ट यह है कि जदों एक कॉम्पीटिटर तुहाडे फील्ड विचों हट जाता, तुहानू स्पेस मिलता, तो उस स्पेस नू कैप्चर कर लो, उस स्पेस नू हासिल करो ताकि तुसी अपने बिजनेस नू वधा सको। हुण रशिया का जो एक्सपोर्ट है वीट का, क्योंकि असीं जानते हैं यूक्रेन ते रशिया लार्जेस्ट प्रोड्यूसर्स ने वीट दे, कणक दे, ते इस वक्त रशिया दे उत्ते सैंक्शंस ने, ते इस करके वो एक्सपोर्ट नहीं कर सकता अपना वीट, ते यूक्रेन भी इस स्थिति विच नहीं है युद्ध दे करके, इस करके ये स्पेस खाली मिल रहा। तो इंडिया उस स्थान नू खिंच सकता अपने वाल, उस स्थान नू कैप्चर कर सकता वीट का एक्सपोर्ट करके, अपनी इकोनमी नू स्ट्रोंग कर सकता, पैसा कमा सकता अमेरिकन डॉलर्स। बिल्कुल ठीक है जी, साडे लई तुसीं जिहड़ी गल कीती है 16 ने सच है भी साडे लई इह इक अपॉर्चुनिटी है एडवर्सिटी दे विच। लड़ाई किसी मुल्क दे लई भी ठीक नहीं है, कदे भी किसी भी लोकां दे लई ठीक नहीं हो सकती, लेकिन थोड़ी गल ठीक है भी जे हुण लड़ाई लगी हुई है तां हिंदुस्तान दे लई इह इक अपॉर्चुनिटी, एक मौका बन के निकल रहा है जिते हिंदुस्तान अपनी कणकां जिहड़ियां ने एक्सपोर्ट कर सकदा है। मैं तुहानूं दस रहा सी इंडोनेशिया, इजिप्त ते टर्की इदां दे मुल्क ने जिथे इह इह साडी जिहड़ी कणक है ਉਹ ਐਕਸਪੋਰਟ ਹੋਣ ਦੀ ਗੱਲ ਹੋ ਰਹੀ ਹੈ। ਮੈਂ ਜਿਹੜੇ ਕਣਕਾਂ ਦੇ ਰੇਟ ਵੀ ਦੇਖ ਰਿਹਾ ਸੀਗਾ ਵੀ ਕਣਕ ਦੇ ਰੇਟ ਜਿਹੜੇ ਨੇ, ਦੇਖੋ 2000 ਤੋਂ 2100 ਰੁਪਇਆ ਕਣਕ ਦਾ ਜਿਹੜਾ MSP ਹੈ ਕਣਕ ਦੀ, ਉਹ 2015 ਰੁਪਏ ਤੈਅ ਕੀਤੀ ਗਈ ਹੈ। ਹੁਣ ਜਿਹੜੀ ਕਣਕ ਹੈ ਇਹ ਤਾਂ ਹਜੇ ਪੁਰਾਣੀ ਹੈ, ਨਵੀਂ ਤਾਂ ਹਜੇ ਆਉਣੀ ਹੈ ਜੀ ਇਸ ਬੰਦੇ ਦੀ। ਜਿਹੜੀ ਪੁਰਾਣੀ ਕਣਕ ਪਿਛਲੇ ਸਾਲ ਵਾਲੀ ਚੱਲੀ ਆ ਰਹੀ ਹੈ ਉਹਦਾ 2000 ਤੋਂ 2100 ਰੁਪਈਏ ਪਰ ਕੁਇੰਟਲ ਕਣਕ ਦਾ ਰੇਟ ਸੀ। ਹੁਣ ਜਿਹੜਾ ਇਸ ਵੇਲੇ ਮਾਰਕੀਟ ਦੇ ਵਿੱਚ ਰਸ਼ੀਅਨ ਯੂਕਰੇਨ ਕਨਫਲਿਕਟ ਨੂੰ ਲੈ ਕੇ ਕਣਕ ਦੇ ਰੇਟ ਜਿਹੜੇ ਨੇ ਇਹ 2400 ਤੋਂ 2500 ਰੁਪਈਏ ਤੱਕ ਵੱਧ ਚੁੱਕੇ ਨੇ, ਯਾਨੀ ਕਿ 300-400 ਰੁਪਈਆ 500 ਰੁਪਈਏ ਤੱਕ ਦਾ ਇਜ਼ਾਫਾ ਇਹਦੇ ਵਿੱਚ ਹੋ ਚੁੱਕਾ ਹੈ। ਇਹਦਾ ਭਾਰ ਆਮ ਲੋਕਾਂ ਤੇ ਟਰਾਂਸਲੇਟ ਹੋਣ ਦੀ ਉਮੀਦ ਹੈ। ਇਹ ਭਾਰ ਜਿਹੜਾ ਹੈ ਕਿਉਂਕਿ 24-25 ਰੁਪਈਏ ਅਕੋਰਡਿੰਗਲੀ ਆਟਾ ਜਿਹੜਾ ਹੈ ਉਹ ਵੀ ਮਹਿੰਗਾ ਹੋਏਗਾ ਜਿਹੜਾ ਆਮ ਲੋਕਾਂ ਦੇ ਲਈ। ਲੇਕਿਨ ਦੂਸਰਾ ਐਸਪੈਕਟ ਹੈ ਵੀ ਅਸੀਂ ਇਹਦੇ ਚੋਂ ਫੋਰਨ ਰਿਜ਼ਰਵ, ਫੋਰਨ ਜਿਹੜੀ ਕਰੰਸੀ ਹੈ ਜਿਹੜਾ ਡਾਲਰ ਹੈ ਅਸੀਂ ਇਹਦਾ ਐਕਸਪੋਰਟ ਕਰਕੇ ਲੈ ਸਕਦੇ ਹਾਂ। ਤਾਂ ਸਾਡੇ ਕੋਲ ਜਿਹੜਾ ਕੁਸ਼ਨ ਹੈ 70 ਲੱਖ ਮੈਟ੍ਰਿਕ ਟਨ ਦਾ ਹੈ ਵੀ 70 ਲੱਖ ਟਨ ਜਿਹੜੀ ਹੈ ਅਸੀਂ ਕਣਕ ਜਿਹੜੀ ਹੈ ਵੇਚ ਸਕਦੇ ਹਾਂ। ਜੀ ਰਾਜੀਵ ਜੀ, ਹੁਣ ਆਪਾਂ ਜਾਂਦੇ ਜਾਂਦੇ ਐਡੀਬਲ ਆਇਲ ਬਾਰੇ ਵੀ ਗੱਲਬਾਤ ਕਰ ਲਈਏ, ਉਹਦੀ ਕੀ ਪੋਜੀਸ਼ਨ, ਕੀ ਸਿਚੁਏਸ਼ਨ ਹੈ ਲੇਟੈਸਟ? ਐਡੀਬਲ ਆਇਲਸ ਦਾ ਜਿੱਥੇ ਤੱਕ ਖਾਣੇ ਵਾਲੇ ਤੇਲਾਂ ਦੀ ਗੱਲ ਹੈ ਉਹਨਾਂ ਦੇ ਭਾਅ ਮਾਰਕੀਟ ਦੇ ਵਿੱਚ ਵਧਣੇ ਤੈਅ ਹੈ, ਅਸੀਂ ਦੇਖ ਰਹੇ ਹਾਂ ਵੱਧ ਚੁੱਕੇ ਹਾਂ। ਜਿਹੜਾ ਜਿਹੜਾ ਤੇਲ ਤਿੰਨ ਤਰੀਕੇ ਦੇ ਸਾਡੇ ਕੋਲ ਸਾਨੂੰ ਨਜ਼ਰ ਆਉਂਦੇ, ਇੱਕ ਪਾਮ ਆਇਲ ਹੈਗਾ, ਇੱਕ ਸਾਡੇ ਕੋਲ ਸਨਫਲਾਵਰ ਆਇਲ ਹੈਗਾ, ਇੱਕ ਸਰੋਂ ਦਾ ਤੇਲ ਹੈ ਜੋ ਅਸੀਂ ਨੋਰਮਲੀ ਨੌਰਥ ਇੰਡੀਆ ਦੇ ਵਿੱਚ ਯੂਜ਼ ਕਰਦੇ ਹਾਂ, ਕਿਤੇ ਕਿਤੇ ਫਿਰ ਕੋਕੋਨਟ ਆਇਲ ਜਿਹੜਾ ਹੈ ਉਹ ਵੀ ਯੂਜ਼ ਹੁੰਦਾ। ਹੁਣ ਹੋ ਕੀ ਰਿਹਾ ਹੈ ਕਿ ਜਿਹੜਾ ਪਾਮ ਆਇਲ ਹੈ ਸਾਡਾ, ਜਿਹੜਾ ਪਾਮ ਆਇਲ ਦੇ ਉੱਤੇ 65% ਸਾਡੇ ਕੋਲ ਬਾਹਰੋਂ ਦੀ ਆਉਂਦਾ, ਮਲੇਸ਼ੀਆ ਔਰ ਇਹ ਆਉਂਦਾ ਜੀ ਇੰਡੋਨੇਸ਼ੀਆ ਤੋਂ, ਲੇਕਿਨ ਉੱਥੇ ਪਿਛਲੇ ਸਾਲਾਂ 'ਚ ਅਸੀਂ ਦੇਖਿਆ ਵੀ ਪ੍ਰੋਡਕਸ਼ਨ ਗਿਰੀ ਹੈ, ਜਿਹਦੇ ਕਰਕੇ ਹਿੰਦੁਸਤਾਨ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਵੀ ਰੇਟ ਵਧੇ ਸੀ, ਸਰਕਾਰ ਨੂੰ ਡਿਊਟੀ ਘਟਾਉਣੀ ਪਈ ਸੀ, ਉਹ ਆਲਰੇਡੀ ਮੁੜ ਕੇ ਵੱਧ ਰਿਹਾ। ਸਰੋਂ ਦਾ ਤੇਲ 200 ਰੁਪਈਏ ਪਰ ਲੀਟਰ ਪਹੁੰਚ ਚੁੱਕਾ ਹੈਗਾ। ਹੁਣ ਗੱਲ ਆਉਂਦੀ ਹੈ ਰਸ਼ੀਆ ਯੂਕਰੇਨ ਕਨਫਲਿਕਟ ਤੋਂ, ਇੱਥੋਂ ਸਾਡੇ ਕੋਲ ਆਉਂਦਾ ਸੂਰਜਮੁਖੀ ਦਾ ਤੇਲ ਜਿਹੜਾ ਸਨਫਲਾਵਰ ਆਇਲ ਹੈਗਾ, ਇਸ ਦੇ ਰੇਟ ਹੁਣ ਵਧਣੇ ਤੈਅ ਹੈ ਕਿਉਂਕਿ ਦੋਨੋਂ ਕੰਟਰੀਜ਼ ਜਿਹੜੀਆਂ ਨੇ ਯੁੱਧ ਦੇ ਵਿੱਚ ਹੈ। ਇਹਦੇ ਨਾਲ ਨਾਲ ਸਾਨੂੰ ਇੱਕ ਦੋ ਚੀਜ਼ਾਂ ਹੋਰ ਵੀ ਜਿਨ੍ਹਾਂ ਦਾ ਭਾਰ ਸਾਡੇ ਰਸੋਈ ਘਰ ਦੇ ਵਿੱਚ ਪੈਣ ਵਾਲਾ ਉਹ ਹੈਗਾ ਜੀ ਧਨੀਆ, ਕੋਰੀਐਂਡਰ ਜਾਂ ਕੋਰੀਐਂਡਰ ਸੀਡਸ ਜਿਹੜੇ ਨੇ ਉਹ, ਔਰ ਮੱਕੀ, ਕੌਰਨ, ਇਹਨਾਂ ਦੇ ਭਾਅ ਵੀ ਮਾਰਕੀਟ ਦੇ ਵਿੱਚ ਵਧਣ ਵਾਲੇ ਹੈ ਕਿਉਂਕਿ ਇਹ ਵੀ ਯੂਕਰੇਨ ਔਰ ਰਸ਼ੀਆ ਇਹਨਾਂ ਦੇ ਕੀ ਐਕਸਪੋਰਟਰਸ ਨੇ ਜੀ। ਅਤੇ ਹੁਣ ਕਿਉਂਕਿ ਸਮੇਂ ਦੀ ਪਾਬੰਦੀ ਹੈ ਸਾਡੇ ਉੱਤੇ, ਇੱਕ ਵਨ ਲਾਈਨ ਦੇ ਵਿੱਚ ਤੁਸੀਂ ਆਂਸਰ ਕਰੋ ਕਿ ਇੰਡੀਆ ਦੇ ਅੰਦਰ ਇਨਫਲੇਸ਼ਨ ਦਾ, ਮਹਿੰਗਾਈ ਦਾ ਕੀ ਹਾਲ ਹੋਏਗਾ, ਆਮ ਲੋਕਾਂ ਦੇ ਉੱਤੇ ਕੀ ਅਸਰ ਹੋਏਗਾ ਇਸ ਸਮੇਂ ਦੌਰਾਨ? ਮਹਿੰਗਾਈ ਸਾਨੂੰ ਚਾਰੋਂ ਪਾਸਿਓਂ ਦੀ ਘੇਰੇਗੀ, ਭਾਵੇਂ ਉਹ ਕਰੂਡ ਦੀ ਇਨਫਲੇਸ਼ਨ ਹੈ,
तेल जेड़ा गड्डी जान दे विच यूज हुंदा है, जेड़ी एलपीजी जेड़ी गैस असी घरां दे विच यूज करते हैं खाना बनाउण दे लई, साडे उत्ते जेड़ा खाने वाला तेल है ओहदी महंगाई आएगी क्योंकि पेट्रोल डीजल दे नाल सारियां गड्डियां चलदियां। तो हर पासे जिद्दां असी देखे हैं एलपीजी जेड़ी हैगी है कमर्शियल एलपीजी ओहदे 105 रुपये भाव वधाते ने, तां खाना जिहड़ा बाहरों मंगाना रेस्टोरेंट जाके खाना या उत्थों मंगाना ओह भी महंगा होण वाला है। मैटल्स दे प्राइसिस वध रहे हैं, मैं तुहानूं दस्सिया वी जीरा धनिया जिहड़ियां छोटियां छोटियां चीजां जिहड़ियां असीं घर दे विच यूटिलाइज करदे हां इहनां दे रेट भी वधण वाले आ, साडे उत्ते अगले 6 महीने महंगाई दी पूरी मार रहेगी। राजीव जी असीं अरदास करदे हां अपने इस प्रोग्राम दे तहत इस प्लेटफॉर्म तों परमात्मा खैर करे ते संसार दे विच सब दा भला होवे, क्योंकि असीं ते बाबा नानक दी संतान आ, सरबत दे भले दी कामना करदे हां। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੀ ਖੋਜ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਜੀ। ਰਾਜੀਵ ਜੀ ਇੱਕ ਜਾਂਦੇ ਜਾਂਦੇ ਅਸੀਂ ਆਪਣੇ ਪਲੇਟਫਾਰਮ ਤੋਂ ਮੈਸੇਜ ਦੇਵਾਂਗੇ ਕਿ ਇੱਕ ਵੀਡੀਓ ਬੜੀ ਵਾਇਰਲ ਹੋਈ ਕਿਉਂਕਿ ਯੂਕਰੇਨ ਜੋ ਸਭ ਤੋਂ ਵੱਡਾ ਪ੍ਰੋਡਿਊਸਰ ਹੈ ਸੂਰਜਮੁਖੀ ਦੇ ਬੀਜਾਂ ਦਾ, ਸੂਰਜਮੁਖੀ ਦੇ ਫੁੱਲ ਉੱਥੇ ਸਭ ਤੋਂ ਜ਼ਿਆਦਾ ਹੁੰਦੇ ਨੇ, ਤਾਂ ਇੱਕ ਉੱਥੇ ਇੱਕ ਲੇਡੀ ਨੇ ਫੌਜੀਆਂ ਨੂੰ ਸੂਰਜਮੁਖੀ ਦੇ ਫੁੱਲਾਂ ਦੇ ਬੀਜ ਗਿਫਟ ਕੀਤੇ ਨੇ ਕਿ ਜਦੋਂ ਲੜਾਈ ਮੁੱਕ ਜਾਏਗੀ ਨਾ, ਭਾਵੇਂ ਉਹ ਰਸ਼ੀਆ ਦੇ ਸਿਪਾਹੀ ਹੋਣ ਭਾਵੇਂ ਉਹ ਯੂਕਰੇਨ ਦੇ ਸਿਪਾਹੀ ਹੋਣ, ਉਹਨਾਂ ਫੌਜੀਆਂ ਦੀਆਂ ਕਬਰਾਂ ਦੇ ਉੱਤੇ ਇਸ ਸੂਰਜਮੁਖੀ ਦੇ ਫੁੱਲ ਜ਼ਰੂਰ ਪਾ ਦਈਓ, ਕਿਉਂਕਿ ਉਹਦੇ ਵਿੱਚੋਂ ਫਿਰ ਸੂਰਜਮੁਖੀ ਉੱਗਣ, ਜੰਗ ਨਾ ਉੱਗੇ ਕਦੀ ਵੀ, ਜੰਗ ਦੇ ਗੁਬਾਰ ਨਾ ਉੱਗਣ ਕਦੀ ਵੀ, ਸੂਰਜਮੁਖੀ ਦੀ ਖੁਸ਼ਬੂ ਹੋਵੇ, ਸੂਰਜਮੁਖੀ ਦੀ ਸੁੰਦਰਤਾ ਹੋਵੇ। ਇਹ ਬੜਾ ਪਿਆਰਾ ਮੈਸੇਜ ਹੈ ਜੋ ਯੂਕਰੇਨ ਦੀ ਧਰਤੀ ਤੋਂ ਉਸ ਲੇਡੀ ਨੇ ਦਿੱਤਾ ਹੈ ਕਿ ਸੰਸਾਰ ਨੂੰ ਸੂਰਜਮੁਖੀ ਦੀ ਜ਼ਰੂਰਤ ਹੈ, ਸੰਸਾਰ ਨੂੰ ਐਟਮ ਬੰਬਾਂ ਦੀ ਜੰਗਾਂ ਦੀ ਜ਼ਰੂਰਤ ਨਹੀਂ ਹੈ। ਬਹੁਤ ਬਹੁਤ ਮਿਹਰਬਾਨੀ ਤੁਹਾਡੀ ਔਰ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਪੰਜਾਬ ਚਰਚਾ ਦਾ ਹਿੱਸਾ ਬਣਦੇ ਹੋ। ਹੋਰ ਅਪਡੇਟਸ ਦੇ ਲਈ ਵੇਖਦੇ ਰਹੋ ਪੰਜਾਬ ਮੇਲ USA TV। ਸਤਿ ਸ਼੍ਰੀ ਅਕਾਲ ਜੀ।